ਹਾਂਜੀ, ਸਵਾਗਤ ਆ ਜੀ ਆਪ ਸਭ ਦਾ ਪੰਜਾਬੀ ਮੀਡੀਆ ਚੈਨਲ ਦੇ ਉੱਤੇ। ਲੈ ਕੇ ਹਾਜ਼ਰ ਹਾਂ ਜੀ ਅੱਜ ਦੀਆਂ ਨਵੀਆਂ ਤਾਜ਼ੀਆਂ ਅਪਡੇਟ। ਸ਼ੁਰੂ ਕਰਦੇ ਹਾਂ 13 ਤਰੀਕ ਦੀਆਂ ਕੁਝ ਖਾਸ ਖਬਰਾਂ, ਅਤੇ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ ਤਾਂ ਕਿ ਤੁਹਾਨੂੰ ਅੱਜ ਦੀਆਂ ਸਾਰੀਆਂ ਨਵੀਆਂ ਤਾਜ਼ੀਆਂ ਖਬਰਾਂ ਪਤਾ ਲੱਗ ਜਾਣ। ਅਤੇ ਜੇ ਤੁਸੀਂ ਚੈਨਲ ਵੀਰੋ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਨਾਲ ਬੈਲ ਆਈਕਨ ਜ਼ਰੂਰ ਦੱਬ ਲਿਆ ਕਰੋ। ਅਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਨਵੀਂ ਅਪਡੇਟ। ਅੱਜ ਦੀ ਪਹਿਲੀ ਖਬਰ ਆ ਰਹੀ ਹੈਗੀ ਹੈ ਜੀ, ਜਿਹੜੀ 2 ਦਿਨ ਪਹਿਲਾਂ ਇੱਕ ਹਾਦਸਾ ਹੋਇਆ ਇਟਲੀ ਦੇ ਵਿੱਚ। ਐਨਲ ਦਾ ਪਲਾਂਟ ਸੀਗਾ, ਪਾਵਰ ਪਲਾਂਟ, ਉਹਦੇ ਵਿੱਚ ਐਕਸਪਲੋਜ਼ਨ ਹੋਇਆ ਸੀਗਾ। ਅਤੇ ਉਹਦੇ ਵਿੱਚ ਅੱਜ ਜਿੰਨੇ ਲੋਕਾਂ ਦੀ ਜਾਨ ਗਈ ਹੈ, 7 ਲੋਕਾਂ ਦੀ ਜਾਨ ਜਾ ਚੁੱਕੀ ਉਸ ਦੇ ਵਿੱਚ, ਅਤੇ ਜਿੰਨੇ ਵੀ ਬੰਦੇ ਸੀਗੇ ਸਾਰਿਆਂ ਦੀਆਂ ਲਾਸ਼ਾਂ ਮਿਲ ਗਈਆਂ ਪਾਣੀ ਦੇ ਅੰਦਰੋਂ। 7 ਬੰਦੇ ਜਾਨ ਆਪਣੀ ਗੁਆ ਚੁੱਕੇ ਆ ਅਤੇ 7 ਲੋਕ ਉਹਦੇ ਵਿੱਚ ਜ਼ਖਮੀ ਹੋਏ ਆ। ਟੋਟਲ ਜਿੰਨਾ ਸਟਾਫ ਸੀਗਾ ਥੱਲੇ, ਉਹਨਾਂ ਵਿੱਚੋਂ ਅੱਧਾ ਸਟਾਫ ਆਪਣੀ ਜਾਨ ਗੁਆ ਗਿਆ ਇਸ ਹਾਦਸੇ ਦੇ ਵਿੱਚ। ਅਤੇ ਕਾਫੀ ਵੱਡੀ ਘਟਨਾ ਵਾਪਰੀ ਹੈ ਇਹ ਕੰਮ ਦੇ ਉੱਤੇ। ਅਤੇ ਇਸ ਤੋਂ ਇਲਾਵਾ ਐਨਲ ਵੱਲੋਂ ਵੀ ਬਿਆਨ ਦਿੱਤਾ ਗਿਆ, ਉਹ ਕਹਿੰਦੇ ਵੀ ਕਾਫੀ ਦਰਦਨਾਕ ਹਾਦਸਾ ਹੋਇਆ ਇਹ ਸਾਡੇ ਪਲਾਂਟ ਦੇ ਵਿੱਚ। ਅਤੇ ਜਿਹੜੇ ਉੱਥੇ ਦੇ ਫੈਮਿਲੀਜ਼ ਆ ਜਿਨ੍ਹਾਂ ਦੀ ਇਹ ਲੋਕ ਮਰੇ ਆ, ਉਹਨਾਂ ਨੂੰ ਵੀ ਹੁਣ ਕੁਝ ਨਾ ਕੁਝ ਫੰਡ ਕੀਤਾ ਜਾਣਾ ਲੋਕਾਂ ਨੂੰ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈਗੀ ਆ ਇਟਲੀ ਦੇ ਵਿੱਚ ਇਸ ਵਕਤ ਜਿਹੜਾ ਇੱਥੇ ਦੇ ਪਲੇਅਰ ਆ, ਇੱਕ ਸਿਨਰ ਜਾਨਿਕ ਸਿਨਰ, ਇਹ ਬੈਡਮਿੰਟਨ ਦੇ ਪਲੇਅਰ ਹੈ। ਅਤੇ ਇਹ ਇਸ ਵਕਤ ਅੱਜ ਬੈਡਮਿੰਟਨ ਦਾ ਮੈਚ ਚੱਲ ਰਿਹਾ ਸੀਗਾ ਮੋਂਟੇ ਕਾਰਲੋ ਦੇ ਵਿੱਚ, ਸੈਮੀਫਾਈਨਲ ਦੇ ਵਿੱਚ ਸੀਗਾ ਇਹ ਪਲੇਅਰ ਪਹੁੰਚਿਆ ਹੋਇਆ। ਅਤੇ ਅੱਜ ਪਰ ਇਹਨਾਂ ਦਾ ਹਾਰ ਗਏ ਆ ਇਹ। ਅਤੇ ਇਹਦੇ ਵਿੱਚ ਅੱਜ ਇਟਾਲੀਅਨ ਜਿਹੜੇ ਲੋਕ ਸੀਗੇ ਪਸੰਦ ਕਰਦੇ ਸੀਗੇ ਉਹ ਕਾਫੀ ਉਦਾਸ ਆ, ਕਿਉਂਕਿ ਇਹ ਫਾਈਨਲ ਵਿੱਚ ਪਹੁੰਚਣ ਵਾਲੇ ਸੀਗੇ। ਅਤੇ ਫਾਈਨਲ ਵਿੱਚ ਪਹੁੰਚ ਕੇ ਰੂਦ ਅਤੇ ਦੁਜੋਕਵਿਕ ਦੇ ਨਾਮ ਦੇ ਪਲੇਅਰਾਂ ਦੇ ਨਾਲ ਇਹਨਾਂ ਦਾ ਮੈਚ ਹੋਣਾ ਸੀਗਾ, ਪਰ ਇਹ ਅੱਜ ਦੂਜੇ ਪਲੇਅਰ ਜਿਹੜੇ ਕਿ ਗ੍ਰੀਸ ਦੇ ਪਲੇਅਰ ਸੀਗੇ ਸੀਸੀਪਾਸ, ਇਹਨਾਂ ਤੋਂ ਹਾਰੇ ਆ। ਤੀਜੇ ਰਾਊਂਡ ਵਿੱਚ ਹਾਰੇ ਆ, ਪਹਿਲੇ ਰਾਊਂਡ ਵਿੱਚ ਤਾਂ ਕਾਫੀ ਵਧੀਆ ਖੇਲੇ, ਦੂਜੇ ਰਾਊਂਡ ਵਿੱਚ ਵੀ ਇਹ ਕਾਫੀ ਵਧੀਆ ਖੇਲੇ ਆ। ਅਤੇ ਤੀਜੇ ਰਾਊਂਡ ਦੇ ਵਿੱਚ ਇੱਕ ਇਹਨਾਂ ਦੇ ਕੋਲੋਂ ਗਲਤੀ ਹੋ ਗਈ, ਜਿਹੜੀ ਬੋਲ ਸੀਗੀ ਇਹਨਾਂ ਦੀ ਭੁਲੇਖੇ ਦੇ ਨਾਲ ਉਹਦੇ ਨਾਲ ਕੋਈ ਗਲਤੀ ਹੋਈ ਆ, ਬੋਲ ਦਿਖੀ ਨਹੀਂ ਇਹਨਾਂ ਨੂੰ ਸ਼ਾਇਦ, ਜਿਹਦੇ ਚੱਲਦਿਆਂ ਇਹਨਾਂ ਦੇ ਨਾਲ ਇਹ ਪ੍ਰੋਬਲਮ ਪਈ ਹੈ। ਉਸ ਤੋਂ ਬਾਅਦ ਫਿਰ ਸਿਹਤ ਵੀ ਇਹਨਾਂ ਦੀ ਅਚਾਨਕ ਖਰਾਬ ਹੋ ਗਈ, ਜਿਹਦੇ ਚੱਲਦਿਆਂ ਇਹ ਮੈਚ ਹਾਰ ਗਏ। ਪਰ ਹੁਣ ਕਹਿ ਰਹੇ ਆ ਵੀ ਇਹ ਜਾਣ ਬੁੱਝ ਕੇ ਇਹਨੂੰ ਹਰਾਇਆ ਗਿਆ, ਜਿਹੜੇ ਅਰਬੀਤਰੋ ਸੀਗੇ ਜਿਹੜੇ ਅੰਦਰ ਮੈਚ ਨੂੰ ਦੇਖ ਰਹੇ ਸੀਗੇ, ਅੰਦਰ ਜਿੰਨੇ ਵੀ ਕੰਟਰੋਲ ਕਰ ਰਹੇ ਸੀਗੇ ਮੈਚ ਨੂੰ ਕੋਚ, ਉਹਨਾਂ ਦਾ ਕਹਿਣਾ ਆ ਜਿਹੜੇ ਇਹਨਾਂ ਦੀ ਟੀਮ ਦੇ ਮੈਂਬਰ, ਉਹ ਕਹਿ ਰਹੇ ਵੀ ਕੋਚ ਵੱਲੋਂ ਜਾਣ ਬੁੱਝ ਕੇ ਨੰਬਰ ਘਟਾਏ ਗਏ ਆ, ਨੰਬਰ ਹਰਾਇਆ ਗਿਆ ਇਹਨਾਂ ਨੂੰ, ਬਿਸ਼ਰਾਰਤ ਕੀਤੀ ਗਈ ਆ। ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈਗੀ ਆ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਵਿੱਚ ਇੱਕ ਕਮਰਸ਼ੀਅਲ ਸੈਂਟਰ ਬਣਿਆ ਸੀਗਾ, ਅਤੇ ਇਸ ਕਮਰਸ਼ੀਅਲ ਸੈਂਟਰ ਦੇ ਵਿੱਚ ਜੀ ਕਾਫੀ ਲੋਕ ਆਪਣੀ ਸ਼ੋਪਿੰਗ ਵਗੈਰਾ ਕਰਨ ਨੋਰਮਲ ਡੇ ਦੇ ਉੱਤੇ ਗਏ ਹੋਏ ਸੀਗੇ, ਅਤੇ ਉੱਥੇ ਇੱਕ ਬੰਦੇ ਦੇ ਵੱਲੋਂ ਇਹਨਾਂ ਉੱਤੇ ਹਮਲਾ ਕਰ ਦਿੱਤਾ ਜਾਂਦਾ, 6 ਬੰਦੇ ਮਾਰ ਦਿੱਤੇ ਗਏ ਆ, 6 ਬੰਦਿਆਂ ਦੇ ਚਾਕੂ ਮਾਰੇ ਆ ਜੀ ਸਿਡਨੀ ਦੇ ਵਿੱਚ ਮਾਰਕੀਟ ਦੇ ਵਿੱਚ, ਅਤੇ ਉਹਦੇ ਵਿੱਚ ਇੱਕ ਬੱਚਾ ਵੀ ਸੀਗਾ ਛੋਟਾ, ਉਹਦੇ ਵਿੱਚ ਚਾਕੂ ਮਾਰੇ ਆ, 6ਾਂ ਦੀ ਜਾਨ ਚਲੀ ਗਈ ਆ ਅਤੇ ਕਈ ਲੋਕ ਜ਼ਖਮੀ ਹੋਏ ਆ ਇਸ ਦੇ ਵਿੱਚ। ਇੱਕ ਬੰਦਾ ਚਾਕੂ ਲੈ ਕੇ ਅੰਦਰ ਆਇਆ ਅਤੇ ਜਿਹੜਾ ਵੀ ਸਾਹਮਣੇ ਆਈ ਗਿਆ ਉਹਦੇ ਚਾਕੂ ਮਾਰੇ ਗਿਆ। ਇਸ ਵਕਤ ਕਾਫੀ ਡਰ ਦਾ ਮਾਹੌਲ ਬਣਿਆ ਹੋਇਆ ਆ ਜੀ ਉੱਥੇ, ਅਤੇ ਉੱਥੇ ਇਸ ਵਕਤ ਕਹਿ ਰਹੇ ਆ ਵੀ ਇਹ ਜਿਹੜੀ ਘਟਨਾ ਵਾਪਰੀ ਇਹਦੇ ਨਾਲ ਜਿੰਨੇ ਵੀ ਉੱਥੇ ਲੋਕ ਹੈਗੇ ਸੀਗੇ ਆਲੇ ਦੁਆਲੇ ਦੇ ਸਾਰੇ ਜਣੇ ਸ਼ੌਕ ਹੋ ਚੁੱਕੇ ਆ ਕਾਫੀ ਜ਼ਿਆਦਾ। ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈਗੀ ਆ ਜੀ ਪੂਤਿਨ ਵੱਲੋਂ। ਪੂਤਿਨ ਵੱਲੋਂ ਜਿਹੜੀ ਅਪਡੇਟ ਆ ਰਹੀ ਆ, ਪੂਤਿਨ ਨੇ ਅੱਜ ਇੱਕ ਬਿਆਨ ਦਿੱਤਾ, ਉਹ ਕਹਿ ਰਹੇ ਆ ਵੀ ਪੂਤਿਨ ਜਿਹੜਾ ਨਿਊਕਲੀਅਰ ਪਾਵਰ ਪਲਾਂਟ ਲੱਗਾ ਹੋਇਆ ਜ਼ਾਪਰਜੋਸ ਦੇ ਇਲਾਕੇ ਦੇ ਵਿੱਚ, ਜ਼ਾਪੋਰੀਜ਼ੀਆ ਜਿਹੜਾ ਇਲਾਕੇ ਆ ਇਹਦੇ ਵਿੱਚ ਦੁਨੀਆ ਸਭ ਤੋਂ ਵੱਡਾ, ਯੂਰਪ ਦਾ ਸਭ ਤੋਂ ਵੱਡਾ ਪਾਵਰ ਪਲਾਂਟ ਹੈ ਨਿਊਕਲੀਅਰ, ਇਸ ਵਕਤ ਇਹ ਬੰਦ ਪਿਆ ਆ, ਅਤੇ ਇਹਦਾ ਖਤਰਾ ਵੀ ਤੁਹਾਨੂੰ ਦੱਸਿਆ ਸੀਗਾ ਹੋ ਸਕਦਾ ਆ। ਜਿਹਨਾਂ ਵੀਰਾਂ ਨੂੰ ਨਿਊਕਲੀਅਰ ਬਾਰੇ ਨਹੀਂ ਪਤਾ ਹੈਗਾ, ਨਿਊਕਲੀਅਰ ਪਾਵਰ ਪਲਾਂਟ ਜਿਹੜੇ ਹੁੰਦੇ ਆ ਇਹਨਾਂ ਨਾਲ ਬਿਜਲੀ ਤਿਆਰ ਕੀਤੀ ਜਾਂਦੀ ਇਹਨਾਂ ਪਲਾਂਟ ਦੇ ਵਿੱਚ, ਅਤੇ ਇਹਨਾਂ ਦੇ ਵਿੱਚ ਨਿਊਕਲੀਅਰ ਰਿਐਕਟਰ ਲੱਗੇ ਹੁੰਦੇ ਆ। ਨਿਊਕਲੀਅਰ ਰਿਐਕਟਰ ਤੁਸੀਂ ਦੇਖੇ ਹੋਣੇ ਆ, ਕਾਫੀ ਵੱਡੇ ਇੱਕ ਗੋਲ ਘੇਰੇ ਦੇ ਵਿੱਚ ਇਹਨਾਂ ਦੀ ਸ਼ੇਪ ਹੁੰਦੀ ਆ, ਅਤੇ ਉਹ ਨਿਊਕਲੀਅਰ ਰਿਐਕਟਰ ਲੱਗੇ ਹੁੰਦੇ ਆ ਉਹਨਾਂ ਦੇ ਵਿੱਚ, ਜਿਹੜਾ ਇਹਨਾਂ ਦਾ ਪਾਵਰ ਹੁੰਦਾ ਆ ਇਹ ਯੂਰੇਨੀਅਮ ਦੇ ਨਾਲ ਚੱਲਦੇ ਆ ਨਿਊਕਲੀਅਰ ਪਾਵਰ ਪਲਾਂਟ।
ਦੁਨੀਆ ਦੇ ਸਭ ਤੋਂ ਜ਼ਿਆਦਾ ਖਤਰਨਾਕ ਚੀਜ਼ ਜੇਕਰ ਕੋਈ ਹੈ ਤਾਂ ਉਹ ਨਿਊਕਲੀਅਰ ਹੀ ਆ, ਫਿਰ ਚਾਹੇ ਨਿਊਕਲੀਅਰ ਹਥਿਆਰ ਹੋਣ ਜਾਂ ਫਿਰ ਨਿਊਕਲੀਅਰ ਪਾਵਰ ਪਲਾਂਟ ਹੋਣ। ਅਤੇ ਕੰਮ ਇਹਦਾ ਇਹੀ ਹੁੰਦਾ ਜੀ ਨਿਊਕਲੀਅਰ ਪਾਵਰ ਪਲਾਂਟ ਦਾ, ਇਹ ਤੋਂ ਬਿਜਲੀ ਬਣਾਉਣੀ, ਜਿੱਦਾਂ ਕਿ ਕੋਲੇ ਦੇ ਨਾਲ ਬਿਜਲੀ ਬਣਾਈ ਜਾਂਦੀ ਹੈ ਜਾਂ ਪਾਣੀ ਨਾਲ ਜਿਹੜੀ ਬਿਜਲੀ ਬਣਦੀ ਹੈ, ਇੱਦਾਂ ਹੀ ਨਿਊਕਲੀਅਰ ਪਾਵਰ ਪਲਾਂਟ ਦੇ ਵਿੱਚ ਯੂਰੇਨੀਅਮ ਦੇ ਨਾਲ ਯੂਰੇਨੀਅਮ ਨੂੰ ਸਾੜ ਕੇ ਬਿਜਲੀ ਬਣਾਈ ਜਾਂਦੀ ਆ। ਅਤੇ ਇਹ ਯੂਰੇਨੀਅਮ ਕਾਫੀ ਘੱਟ ਮਾਤਰਾ ਵਿੱਚ ਚਾਹੀਦਾ ਹੁੰਦਾ ਹੈ ਅਤੇ ਕਾਫੀ ਹੱਦ ਤੱਕ ਕਾਫੀ ਵੱਡੇ ਲੈਵਲ 'ਤੇ ਬਿਜਲੀ ਕ੍ਰੀਏਟ ਹੋ ਜਾਂਦੀ ਹੈ ਇਹਦੇ ਨਾਲ, ਅਤੇ ਪੋਲਿਊਸ਼ਨ ਵੀ ਘੱਟ ਆ ਇਸਦਾ। ਅਤੇ ਜਿਹੜੇ ਪਾਵਰ ਪਲਾਂਟ ਹੁੰਦੇ ਆ ਜੀ, ਬਹੁਤ ਜ਼ਿਆਦਾ ਖਤਰਨਾਕ ਪਾਵਰ ਪਲਾਂਟ ਹੁੰਦੇ ਆ, ਕਿਉਂਕਿ ਜੇਕਰ ਇਹ ਬਾਏ ਦਾ ਵੇ ਐਕਸਪਲੋਜਨ ਹੋ ਜਾਂਦੇ ਨੇ ਉਹਦੇ ਵਿੱਚ, ਅਤੇ ਰੇਡੀਏਸ਼ਨ ਜਿਹੜੀਆਂ ਹੁੰਦੀਆਂ ਆ ਉਹ ਜਿਹੜੀਆਂ ਬਹੁਤ ਖਤਰਨਾਕ ਹੁੰਦੀਆਂ ਇਸ ਦੀਆਂ। ਨਿਊਕਲੀਅਰ ਪਾਵਰ ਪਲਾਂਟ ਇਟਲੀ ਵਿੱਚ ਵੀ ਲੱਗੇ ਹੋਏ ਸੀਗੇ, ਪਹਿਲਾਂ ਇਟਲੀ ਵੀ ਇਸ ਤੋਂ ਬਿਜਲੀ ਤਿਆਰ ਕਰਦਾ ਹੁੰਦਾ ਸੀਗਾ, ਪਰ 1990 ਤੋਂ ਬਾਅਦ ਇਟਲੀ ਨੇ ਇਹਦੇ ਪਾਵਰ ਪਲਾਂਟ ਬੰਦ ਕਰ ਦਿੱਤੇ ਆਪਣੇ, ਅਤੇ 2011 ਦੇ ਵਿੱਚ ਇਹਦੇ ਉੱਤੇ ਇੱਕ ਬੈਨ ਵੀ ਲੱਗ ਗਿਆ ਸੀਗਾ। ਰੈਫਰੈਂਡਮ ਹੋਈ ਸੀ 1987 ਦੇ ਵਿੱਚ ਅਤੇ 2011 ਦੇ ਵਿੱਚ, ਜਿਹਦੇ ਵਿੱਚ ਇਟਲੀ ਨੇ ਪੂਰੀ ਨਿਊਕਲੀਅਰ એનર્ਜੀ ਬੈਨ ਕਰ ਦਿੱਤੀ ਸੀਗੀ। ਹੁਣ ਇਟਲੀ ਦੁਬਾਰਾ ਸੋਚ ਰਿਹਾ ਵੀ ਨਿਊਕਲੀਅਰ એનર્ਜੀ ਨੂੰ ਸਟਾਰਟ ਕੀਤਾ ਜਾਵੇ। ਫਰਾਂਸ ਨਿਊਕਲੀਅਰ એનર્ਜੀ ਬਣਾਉਂਦਾ ਆ ਅਤੇ ਯੂਰਪ ਵਿੱਚ ਸਭ ਤੋਂ ਜ਼ਿਆਦਾ ਫਰਾਂਸ ਦੇ ਵਿੱਚ ਨਿਊਕਲੀਅਰ એનર્ਜੀ ਬਣਦੀ ਆ, ਪਰ ਫਰਾਂਸ ਦੇ ਕੋਲ ਯੂਰੇਨੀਅਮ ਨਹੀਂ ਹੈਗਾ ਇੰਨੀ ਮਾਤਰਾ ਦੇ ਵਿੱਚ, ਇਸ ਕਰਕੇ ਉਹਨੂੰ ਐਕਸਪੋਰਟ ਕਰਨਾ ਪੈਂਦਾ ਯੂਰੇਨੀਅਮ। ਇਹਦੇ ਜਿਹੜੇ ਪਲਾਂਟ ਆ ਇਹ ਕਾਫੀ ਵਧੀਆ ਪਲਾਂਟ ਵੀ ਆ, ਪਰ ਇਹਦੇ ਕੁਝ ਨੁਕਸਾਨ ਵੀ ਆ, ਕਿਉਂਕਿ ਇਹਦੇ ਵਿੱਚ ਪਹਿਲਾਂ ਤਾਂ ਇਹਦੇ ਵਿੱਚ ਇਹ ਹੁੰਦਾ ਆ ਵੀ ਜਿਹੜਾ ਯੂਰੇਨੀਅਮ ਆ, ਯੂਰੇਨੀਅਮ ਇੱਕ ਨੋਨ ਰਿਨਿਊਏਬਲ એનર્ਜੀ ਆ, ਯੂਰੇਨੀਅਮ ਇੱਕ ਲਿਮਿਟਿਡ ਮਾਤਰਾ ਦੇ ਵਿੱਚ ਦੁਨੀਆ ਦੇ ਵਿੱਚ, ਅਤੇ ਉਸਦਾ ਰੇਟ ਸਭ ਤੋਂ ਜ਼ਿਆਦਾ ਮਹਿੰਗਾ ਦੁਨੀਆ ਵਿੱਚ ਯੂਰੇਨੀਅਮ ਆ। ਦੂਜੇ ਨੰਬਰ 'ਤੇ ਇਹਦੀਆਂ ਜਿਹੜੀਆਂ ਕੋਸਟ ਆ ਕਾਫੀ ਜ਼ਿਆਦਾ ਹੋ ਜਾਂਦੀਆਂ, ਇਸ ਪਲਾਂਟ ਨੂੰ ਚਲਾਉਣ ਦੇ ਵਾਸਤੇ ਟਾਈਮ ਅਤੇ ਕੋਸਟ ਕਾਫੀ ਲੱਗਦਾ। ਤੀਜਾ ਜਿਹੜਾ ਨਿਊਕਲੀਅਰ ਵੇਸਟ ਨਿਕਲਦਾ ਇਹਦੇ ਵਿੱਚ, ਉਹ ਧਰਤੀ ਦੇ ਵਿੱਚ ਕਿਤੇ ਨਾ ਕਿਤੇ ਉਹਨੂੰ ਐਡਜਸਟਮੈਂਟ ਕਰਨੀ ਪੈਂਦੀ ਆ, ਉਹਦਾ ਵੀ ਨੁਕਸਾਨ ਆ। ਅਤੇ ਚੌਥੇ ਨੰਬਰ 'ਤੇ ਜੇਕਰ ਇਹਦੇ ਵਿੱਚ ਕੋਈ ਨੁਕਸਾਨ ਹੋ ਜਾਂਦਾ ਜਾਂ ਇਹਨੂੰ ਕੋਈ ਅੱਗ ਲੱਗ ਜਾਂਦੀ, ਉਸ ਵਕਤ ਬਹੁਤ ਵੱਡੇ ਲੈਵਲ ਦੇ ਉੱਤੇ ਨੁਕਸਾਨ ਹੋ ਸਕਦਾ ਜੇਕਰ ਇਹ ਫਟ ਜਾਵੇ, ਜਿੱਦਾਂ ਕਿ ਸ਼ਰਨੀਬੁਰ ਇਲਾਕੇ ਦੇ ਵਿੱਚ ਹੋਇਆ ਸੀਗਾ, ਯੂਕਰੇਨ ਦੇ ਵਿੱਚ ਜਿਹੜਾ ਉਹ ਹਾਦਸਾ ਹੋਇਆ ਸੀਗਾ ਜਿਹਦੇ ਵਿੱਚ ਉਹਨੂੰ ਯੂਰੇਨੀਅਮ ਜ਼ਿਆਦਾ ਭਰ ਦਿੱਤਾ ਸੀਗਾ ਅਤੇ ਉਹਦੇ ਨਾਲ ਐਕਸਪੋਜ਼ਨ ਹੋ ਗਿਆ ਸੀਗਾ ਉਸ ਪਲਾਂਟ ਦੇ ਵਿੱਚ, ਉਸ ਰਿਐਕਟਰ ਦੇ ਵਿੱਚ, ਅਤੇ ਉਹਦੇ ਜਿਹੜੀਆਂ ਰੇਡੀਏਸ਼ਨ ਸੀਗੀਆਂ ਜੀ, ਰੇਡੀਓ ਐਕਟਿਵ ਉਹਦੇ ਵਿੱਚ ਜੋ ਰੇਡੀਏਸ਼ਨ ਨਿਕਲੀਆਂ ਉਹ 30 ਅਪ੍ਰੈਲ 1986 ਦੇ ਵਿੱਚ ਇਟਲੀ ਤੱਕ ਪਹੁੰਚ ਗਈਆਂ ਸੀਗੀਆਂ। ਅਤੇ ਇੱਥੇ ਆ ਕੇ ਵੀ ਲੋਕਾਂ ਨੇ ਉਹਦੇ ਨਾਲ ਲੋਕਾਂ ਨੂੰ ਕੈਂਸਰ ਹੋਇਆ, ਲੋਕਾਂ ਨੂੰ ਟਿਊਮਰ ਹੋਏ ਆ। ਸੋ ਇਹ ਜਿਹੜੇ ਪਲਾਂਟ ਹੁੰਦੇ ਆ ਜੀ, ਇਹ ਕਾਫੀ ਖਤਰਨਾਕ ਹੁੰਦੇ, ਜੇ ਤੁਹਾਨੂੰ ਇਹਦੇ ਉੱਤੇ ਇਨਫੋਰਮੇਸ਼ਨ ਚਾਹੀਦੀ ਨਿਊਕਲੀਅਰ ਪਲਾਂਟ ਕਿੱਦਾਂ ਕੰਮ ਕਰਦੇ ਆ ਜਾਂ ਇਹਦੇ ਵਿੱਚ ਕੀ ਪ੍ਰੋਸੈਸਿੰਗ ਹੁੰਦੀ ਆ, ਪੂਰੀ ਸਾਨੂੰ ਕਮੈਂਟ ਕਰ ਦਿਓ ਜੇ ਤੁਸੀਂ ਇਸ ਚੀਜ਼ ਨੂੰ ਲੈ ਕੇ ਇੰਟਰਸਟਿਡ ਆ, ਅਤੇ ਇਹਦੇ ਕੀ ਖਤਰੇ ਆ ਜੇਕਰ ਫਟ ਜਾਂਦਾ ਆ, ਤੁਹਾਨੂੰ ਆਪਾਂ ਇਹਦੇ ਉੱਤੇ ਵੀ ਇਨਫੋਰਮੇਸ਼ਨ ਦੇ ਦੇਵਾਂਗੇ, ਤੁਸੀਂ ਕਮੈਂਟ ਕਰ ਦਿਓ ਜੇ ਤੁਹਾਨੂੰ ਇਹਦੇ ਉੱਤੇ ਤੁਸੀਂ ਇੰਟਰਸਟਿਡ ਆ ਇਸ ਟੋਪਿਕ ਦੇ ਵਿੱਚ। ਸੋ ਜਿਹੜੀ ਖਬਰ ਸੀਗੀ ਆਪਣੀ, ਪੁਤਿਨ ਇਹ ਦੁਬਾਰਾ ਨੂੰ ਇਸ ਪਲਾਂਟ ਨੂੰ ਸਟਾਰਟ ਕਰਨ ਜਾ ਰਹੇ ਆ, ਚਾਹੁੰਦੇ ਪਏ ਆ ਇਹਨੂੰ ਫਿਰ ਤੋਂ ਸਟਾਰਟ ਕੀਤਾ ਜਾਵੇ ਇਸ ਪਲਾਂਟ ਨੂੰ, ਜਿਹੜਾ ਕਿ 2022 ਤੋਂ ਬੰਦ ਪਿਆ ਆ। ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆ ਰਹੀ ਹੈ ਜੀ ਇੱਕ ਆਦਮੀ ਦੇ ਵੱਲੋਂ ਜਿਹੜਾ ਕਿ ਪਹਿਲਾਂ ਤਾਂ ਉਹ ਇੱਕ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਆ, ਅਤੇ ਚੋਰੀ ਜਿਸ ਵਕਤ ਉਹ ਨਹੀਂ ਕਰ ਪਾਉਂਦਾ ਤਾਂ ਉਸ ਵਕਤ ਉਹਨੇ ਫੋਨ ਕਰ ਦਿੰਦਾ ਪੁਲਿਸ ਨੂੰ, ਫੋਨ ਲਗਾਉਂਦਾ ਆ ਪੁਲਿਸ ਨੂੰ, ਫੋਨ ਕਰਕੇ ਕਹਿੰਦਾ ਆ ਜੀ ਮੈਨੂੰ ਅਰੈਸਟ ਕਰ ਲਓ, ਮੈਂ ਇੱਦਾਂ ਦੀ ਜ਼ਿੰਦਗੀ ਨਹੀਂ ਜੀਣਾ ਚਾਹੁੰਦਾ ਹੈਗਾ। ਅਤੇ ਇਹ ਘਟਨਾ ਅਜੇ ਰੇਜੋਮੀਲੀਆ ਦੇ ਵਿੱਚ ਵਾਪਰੀ ਆ, ਅਤੇ ਕਿਉਂਕਿ ਇਹ ਜਿਹੜੀ ਚੋਰੀ ਸੀਗੀ ਇੱਕ ਇਹਨੇ ਬੈਂਕੋਮਾਟ ਚੋਰੀ ਕਰਨਾ ਸੀਗਾ, ਕੋਈ ਸਿਆਣਾ ਬਜ਼ੁਰਗ ਪੈਸੇ ਕਢਾ ਰਿਹਾ ਸੀਗਾ ਆਪਣੇ, ਅਤੇ ਉਹਦੇ ਕੋਲ ਬੈਂਕੋਮਾਟ ਖਿੱਚਣ ਦੀ ਇਹਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਫਿਲਹਾਲ ਇਸ ਨੂੰ ਅਰੈਸਟੀ ਡੋਮੀਸ਼ੀਲ ਜਾਰੀ ਕਰ ਦਿੱਤਾ ਗਿਆ ਆ, ਘਰ ਦੇ ਵਿੱਚ ਇਸ ਨੂੰ ਅਰੈਸਟ ਕਰ ਲਿਆ ਗਿਆ ਪੁਲਿਸ ਵੱਲੋਂ। ਅਤੇ ਇਸ ਬੱਚੇ ਦੀ ਉਮਰ ਵੀ ਹਾਲੇ ਸਿਰਫ 16 ਸਾਲ ਦੱਸੀ ਜਾ ਰਹੀ ਆ, ਜ਼ਿਆਦਾ ਉਮਰ ਵੀ ਨਹੀਂ ਗੀ। ਇਸ ਤੋਂ ਬਾਅਦ ਅਗਲੀ ਖਬਰ ਹੈਗੀ ਆ ਜੀ ਟਰਕੀ ਤੋਂ। ਟਰਕੀ ਦੇ ਵਿੱਚ ਪਹਾੜੀ ਇਲਾਕੇ ਦੇ ਵਿੱਚ ਜਿਹੜੇ ਕੈਬਿਨ ਲੱਗੇ ਹੁੰਦੇ ਆ, ਇਹ ਕੈਬਿਨ ਜਿਸ ਵਕਤ ਜਾ ਰਹੇ ਸੀਗੇ ਅਤੇ ਆਪਸ ਦੇ ਵਿੱਚ ਟਕਰਾ ਜਾਂਦੇ ਆ, ਇੱਕ ਪਾਲੋ ਹੁੰਦਾ ਆ ਜੀ ਲੱਗਾ, ਅਤੇ ਉਹ ਪਾਲੋ ਦੇ ਵਿੱਚ ਟਕਰਾ ਜਾਂਦੇ ਆ, ਇੱਕ ਜਾਣੀ ਕਿ ਡੰਡੇ ਕਿਸੇ ਵਿੱਚ ਲੱਗਦਾ ਜਾ ਕੇ ਜਿਸ ਵਕਤ ਆ ਰਿਹਾ ਹੁੰਦਾ ਉੱਪਰੋਂ ਥੱਲੇ ਨੂੰ, ਅਤੇ ਜਿਸ ਵਕਤ ਉਹਦੇ ਵਿੱਚ ਜਾ ਕੇ ਲੱਗਦਾ ਆ ਜੀ, ਅਤੇ ਜਿਹੜੇ ਪੈਸੰਜਰ ਅੰਦਰ ਬੈਠੇ ਹੁੰਦੇ ਆ ਇਹਦੇ, ਉਹ ਪੈਸੰਜਰ ਸਾਰੇ ਥੱਲੇ ਡਿੱਗ ਪੈਂਦੇ ਆ।
ਇਹਦੇ ਵਿੱਚ ਇੱਕ ਬੰਦੇ ਦੀ ਜਾਨ ਚਲੀ ਗਈ ਆ ਜੀ। ਇਸ ਹਾਦਸੇ ਦੇ ਵਿੱਚ 10 ਜਣੇ ਜ਼ਖਮੀ ਹੋਏ ਆ ਅਤੇ ਹੁਣ ਉੱਥੇ ਇਹਦੀ ਜਾਂਚ ਕੀਤੀ ਜਾਣੀ ਹੈ ਕਿਉਂਕਿ ਇਹ ਕਾਫ਼ੀ ਯੂਜ਼ ਕੀਤਾ ਜਾਣ ਵਾਲਾ ਟੂਰਿਸਟ ਪਲੇਸ ਸੀਗਾ ਜਿਹਦੇ ਵਿੱਚ ਇਹ ਹਾਦਸਾ ਵਾਪਰ ਗਿਆ। ਇਸ ਤੋਂ ਬਾਅਦ ਅਗਲੀ ਖਬਰ ਆ ਰਹੀ ਹੈਗੀ ਜੀ ਇਟਲੀ ਦੇ ਪੋਪ ਹੈ ਫਰਾਂਚੈਸਕੋ, ਪਾਪਾ ਫਰਾਂਚੈਸਕੋ। ਜਿਹੜੇ ਪਾਪਾ ਫਰਾਂਚੈਸਕੋ ਆ ਜੀ, ਇਹਨਾਂ ਦਾ ਇੱਕ ਬਿਆਨ ਆਇਆ ਇਟਲੀ ਵਿੱਚ ਇਸ ਵਕਤ ਜਿਹੜੀ ਆਬਾਦੀ ਘੱਟ ਰਹੀ ਆ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਲੈ ਕੇ ਕਾਫ਼ੀ ਪਰੇਸ਼ਾਨ ਦਿਖੇ ਆ। ਉਹ ਕਹਿ ਰਹੇ ਆ ਇਸ ਵਕਤ ਜਿਹੜੀ ਦੇਨਤਲੇ ਤਾਂ ਹੋ ਰਹੀ ਆ, ਬੱਚਿਆਂ ਦੀ ਗਿਣਤੀ ਘੱਟ ਰਹੀ ਆ ਨਵਿਆਂ ਦੀ, ਇਹ ਸਾਡੇ ਵਾਸਤੇ ਚੰਗੀ ਗੱਲ ਨਹੀਂ ਗੀ। ਸਾਡੀ ਜਿਹੜੀ ਆਬਾਦੀ ਹੈ ਇਹ ਡਾਊਨ ਹੋ ਰਹੀ ਹੈ ਇਟਲੀ ਦੇ ਵਿੱਚ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਫਿਊਚਰ ਦੇ ਵਾਸਤੇ ਵੀ ਖਤਰਾ ਹੈ ਕਿਉਂਕਿ ਜੇਕਰ ਨਵੇਂ ਬੱਚੇ ਪੈਦਾ ਨਹੀਂ ਹੋਣਗੇ ਤਾਂ ਇਟਲੀ ਦੀ ਜਿਹੜੀ ਪ੍ਰੋਡਕਸ਼ਨ ਆ ਜਾਂ ਜਿਹੜੀ ਇਟਲੀ ਦੀ ਇਕਨੋਮੀ ਆ, ਇਹਨਾਂ ਨੂੰ ਕੌਣ ਸੰਭਾਲੇਗਾ। ਇਹਨਾਂ ਨੇ ਵੀ ਕਿਹਾ ਜੀ ਇਟਲੀ ਦੇ ਵਿੱਚ ਜਿਹੜੇ ਲੋਕ ਆ ਐਵਰੇਜ ਉਹਨਾਂ ਦੀ ਉਮਰ ਇਸ ਵਕਤ 40-50 ਸਾਲ ਦੇ 45 ਸਾਲ ਤੱਕ ਬੱਚਾ ਆਪਣਾ ਜਿਹੜਾ ਆ ਕਰਦੇ ਆ ਪੈਦਾ, ਜਾਂ ਹਾਲਾਂਕਿ ਅਲਬਾਨੀਆ ਦੇ ਵਿੱਚ ਇਹ 24-25 ਸਾਲ ਦੀ ਉਮਰ ਵਿੱਚ 23 ਸਾਲ ਦੀ ਉਮਰ ਵਿੱਚ ਹੀ ਬੱਚੇ ਜਿਹੜੇ ਆ ਪੈਦਾ ਹੋ ਰਹੇ ਉੱਥੇ। ਸੋ ਇਟਲੀ ਵਿੱਚ ਜਿਹੜੀ ਪ੍ਰੋਡਕਸ਼ਨ ਹੈ ਬਹੁਤ ਘੱਟ ਗਈ ਹੈ ਪਹਿਲਾਂ ਨਾਲੋਂ, ਅਤੇ ਇਹ ਆਉਣ ਵਾਲੇ ਸਮੇਂ ਵਿੱਚ ਕਾਫ਼ੀ ਮਾੜੀ ਗੱਲ ਹੈ ਇਟਲੀ ਦੀ। ਜਿਹੜੇ ਐਕਸਪਰਟਸ ਉਹ ਵੀ ਇਹ ਕਹਿ ਰਹੇ ਵੀ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਟਲੀ ਵਿੱਚ ਜਿਹੜੀ ਆਬਾਦੀ ਹੈ ਡਾਊਨ ਜਾਣੀ ਸ਼ੁਰੂ ਹੋ ਜਾਣੀ ਹੈ, ਖਾਸ ਕਰਕੇ ਨੌਰਥ ਇਟਲੀ ਵਿੱਚ ਆਬਾਦੀ ਕਾਫ਼ੀ ਘੱਟ ਜਾਣਗੀ ਪਹਿਲਾਂ ਦੇ ਨਾਲੋਂ, ਕਿਉਂਕਿ ਨਵੇਂ ਬੱਚੇ ਬਹੁਤ ਘੱਟ ਪੈਦਾ ਹੋ ਰਹੇ ਆ। ਇਸ ਤੋਂ ਬਾਅਦ ਅਗਲੀ ਖਬਰ ਹੈਗੀ ਜੀ ਮੌਸਮ ਨੂੰ ਲੈ ਕੇ। ਅੱਜ ਇਟਲੀ ਦੇ ਵਿੱਚ ਟੈਂਪਰੇਚਰ ਕਾਫ਼ੀ ਜ਼ਿਆਦਾ ਰਿਹਾ, ਤੁਸੀਂ ਦੇਖਿਆ ਹੋਣਾ ਆ, ਅਤੇ ਕੱਲ੍ਹ ਨੂੰ ਵਾਸਤੇ ਵੀ ਇੱਦਾਂ ਹੀ ਹੈ। ਕੱਲ੍ਹ ਨੂੰ 14 ਤਰੀਕ ਹੈ ਅਤੇ ਕੱਲ੍ਹ ਦੇ ਵਾਸਤੇ ਵੀ ਟੈਂਪਰੇਚਰ ਹਾਈ ਰਹਿਣ ਵਾਲਾ ਇਟਲੀ ਦੇ ਵਿੱਚ, ਅਤੇ ਪੂਰੀ ਇਟਲੀ ਵਿੱਚ ਧੁੱਪ ਨਿਕਲਣ ਵਾਲੀ ਹੈ ਅਤੇ ਗਰਮ ਹਵਾ ਚੱਲਣ ਵਾਲੀ, ਜਿਨ੍ਹਾਂ ਦੇ ਚੱਲਦਿਆਂ ਇਸ ਵਕਤ ਜਿਹੜੇ ਟੈਂਪਰੇਚਰ ਆ ਜਿਹੜਾ ਕਿ ਗਰਮੀਆਂ ਦੇ ਬਰਾਬਰ ਟੈਂਪਰੇਚਰ ਪਹੁੰਚ ਜਾਣਾ ਆ, ਜਿਹੜਾ ਕਿ ਟੈਂਪਰੇਚਰ ਹਲੇ ਜੂਨ ਜੁਲਾਈ ਦੇ ਮਹੀਨੇ ਵਿੱਚ ਹੋਣਾ ਚਾਹੀਦਾ, ਤੁਹਾਨੂੰ ਅਪ੍ਰੈਲ ਦੇ ਮਹੀਨੇ ਵਿੱਚ ਹੀ ਦੇਖਣ ਨੂੰ ਮਿਲ ਜਾਣਾ। ਕੱਲ੍ਹ ਨੂੰ ਟੈਂਪਰੇਚਰ ਇਟਲੀ ਵਿੱਚ 30 ਡਿਗਰੀ ਤੱਕ ਜਾ ਸਕਦਾ ਕਈਆਂ ਸ਼ਹਿਰਾਂ ਦੇ ਵਿੱਚ, 30 ਤੋਂ ਉੱਤੇ ਵੀ ਜਾ ਸਕਦਾ। ਸੋ ਮੌਸਮ ਹਲੇ ਗਰਮ ਹੀ ਰਹਿਣ ਵਾਲਾ ਆ। ਬਾਕੀ ਇਹ ਹੈਗੇ ਜੀ ਆਪਣੀਆਂ ਅੱਜ ਕੁਝ ਨਵੀਆਂ ਤਾਜ਼ੀਆਂ ਅਪਡੇਟ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀਆਂ ਖਬਰਾਂ ਨਾਲ। ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਤਦ ਤੱਕ ਸਾਰਿਆਂ ਦਾ ਵੀਡੀਓ ਸੁਣਨ ਦੇ ਵਾਸਤੇ ਬਹੁਤ ਬਹੁਤ ਧੰਨਵਾਦ ਜੀ।